ਵੀਰਵਾਰ ਦੁਪਹਿਰ ਨੂੰ ਸ਼ਹਿਰ ਦੇ ਪੂਰਬੀ ਹਿੱਸੇ ਵਿੱਚ ਇੱਕ ਟੀਨੇਜਰ ਨੂੰ ਛੁਰੇ ਨਾਲ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ ਸੀ। ਇਹ ਜਾਣਕਾਰੀ ਟੋਰਾਂਟੋ ਪੁਲਿਸ ਨੇ ਦਿੱਤੀ ਹੈ। ਪੁਲਿਸ ਅਨੁਸਾਰ ਜ਼ਖਮੀ ਟੀਨੇਜਰ ਨੀਲ ਮੈਕਨੀਅਰ ਹਾਈ ਸਕੂਲ ਵਿੱਚ ਮਿਲਿਆ। ਇਹ ਸਕੂਲ ਵਿਕਟੋਰੀਆ ਪਾਰਕ ਐਵੇਨਿਊ ਅਤੇ ਕਿੰਗਸਟਨ ਰੋਡ ਦੇ ਨੇੜੇ ਹੈ। ਇਹ ਮਾਮਲਾ ਦੁਪਹਿਰੇ 1:30 ਤੋਂ ਪਹਿਲਾਂ ਦਾ ਹੈ। ਟੋਰਾਂਟੋ ਕੈਥੋਲਿਕ ਡਿਸਟ੍ਰਿਕਟ ਬੋਰਡ ਦਾ ਕਹਿਣਾ ਹੈ ਕਿ ਇਹ ਵਿਦਿਆਰਥੀ ਸਕੂਲ ਦੇ ਅੰਦਰ ਜ਼ਖਮੀ ਨਹੀਂ ਹੋਇਆ। ਸਕੂਲ ਵੱਲੋਂ ਜਾਰੀ ਬਿਆਨ ਵਿੱਚ ਆਖਿਆ ਗਿਆ ਕਿ ਦੁਪਹਿਰ ਸਮੇਂ ਲੰਚ ਦੌਰਾਨ ਸਾਡੇ ਕੁਝ ਵਿਦਿਆਰਥੀ ਬਾਹਰ ਗਏ ਹੋਏ ਸਨ ਅਤੇ ਉਹਨਾਂ ਵਿੱਚੋਂ ਹੀ ਸਾਡੇ ਇੱਕ ਵਿਦਿਆਰਥੀ ਨੂੰ ਅਣਪਛਾਤੇ ਪੁਰਸ਼ਾਂ ਨੇ ਟੋਕ ਦਿੱਤਾ ਸੀ। ਉਹਨਾਂ ਦੀ ਆਪਸ ਵਿੱਚ ਬਹਿਸ ਵੀ ਹੋਈ ਸੀ। ਇਸ ਦੌਰਾਨ ਹੀ ਇੱਕ ਵਿਦਿਆਰਥੀ ਨੂੰ ਚਾਕੂ ਮਾਰ ਦਿੱਤਾ ਗਿਆ। ਇਸ ਵਿਦਿਆਰਥੀ ਨੂੰ ਇਲਾਜ ਲਈ ਟਰਾਮਾ ਸੈਂਟਰ ਲਿਜਾਇਆ ਗਿਆ। ਟੋਰਾਂਟੋ ਪੈਰਾਮੈਡਿਕਸ ਨੇ ਦੱਸਿਆ ਕਿ ਉਹ ਗੰਭੀਰ ਹਾਲਤ ਵਿੱਚ ਹੈ ਪਰ ਉਸਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਗਈ ਹੈ। ਕੁਝ ਸਮੇਂ ਲਈ ਨੀਲ ਮੈਕਨੀਲ ਹਾਈ ਸਕੂਲ ਉੱਤੇ ਚੌਕਸੀ ਵਧਾ ਦਿੱਤੀ ਗਈ ਹੈ ਅਤੇ ਪੁਲਿਸ ਵੱਲੋਂ ਮਸ਼ਕੂਕਾਂ ਸੰਬੰਧੀ ਕੋਈ ਜਾਣਕਾਰੀ ਅਜੇ ਵੀ ਜਾਰੀ ਨਹੀਂ ਕੀਤੀ ਗਈ ਹੈ। ਉਧਰ ਨੈਂਸੀ ਪੈਲੋਸੀ ਨੇ ਆਪਣੇ ਹਫ਼ਤਾਵਾਰੀ ਪ੍ਰੈਸ ਕਾਨਫਰੰਸ ਦੀ ਸ਼ੁਰੂਆਤ ਸਿੱਧੇ ਹੀ ਵਿਸਲਬਲੋਅਰ ਸ਼ਿਕਾਇਤ ਦੇ ਜਾਰੀ ਹੋਣ ਨੂੰ ਸੰਬੋਧਨ ਕਰਦਿਆਂ ਕੀਤੀ। ਵਾਈਟ ਹਾਊਸ ਦੇ ਦੋਸ਼ਾਂ ਦਾ ਜ਼ਿਕਰ ਕਰਦੇ ਹੋਏ ਕਿ ਵਾਈਟ ਹਾਊਸ ਨੇ ਯੂਕਰੇਨ ਦੇ ਸੱਦੇ ਨੂੰ ਜਨਤਕ ਹੋਣ ਦੀ ਰੋਕਣ ਦੀ ਕੋਸ਼ਿਸ਼ ਕੀਤੀ ਸੀ ਅਤੇ ਸਦਨ ਦੀ ਸਪੀਕਰ ਨੇ ਆਖਿਆ ਕਿ ਇਹ ਇੱਕ ਕਵਰ ਅਪ ਹੈ। ਪਿਛਲੇ ਹਫ਼ਤੇ ਅਸੀਂ ਜੋ ਕੁਝ ਦੇਖਿਆ ਉਸਨੇ ਸਾਰੀਆਂ ਸ਼ੰਕਾਵਾਂ ਨੂੰ ਦੂਰ ਕਰ ਦਿੱਤਾ ਕਿ ਸਾਨੂੰ ਹੁਣ ਅੱਗੇ ਵਧਣਾ ਚਾਹੀਦਾ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਖਿਲਾਫ ਇੰਪੀਚਮੈਂਟ ਸੰਬੰਧੀ ਸ਼ੁਰੂ ਹੋਈ ਜਾਂਚ ਤੋਂ ਬਾਅਦ ਸਾਹਮਣੇ ਆਈ ਇੱਕ ਟ੍ਰਾਂਸਕ੍ਰਿਪਟ ਮੁਤਾਬਿਕ ਟਰੰਪ ਵੱਲੋਂ ਯੂਕਰੇਨ ਦੇ ਨਵੇਂ ਆਗੂ ਉੱਤੇ ਵਾਰੀ ਵਾਰੀ ਇਹ ਦਬਾਅ ਪਾਇਆ ਗਿਆ ਸੀ ਕਿ ਉਹ ਅਮਰੀਕਾ ਦੇ ਅਟਾਰਨੀ ਜਨਰਲ ਅਤੇ ਵਕੀਲ ਰੂਡੀ ਗਿਲਿਆਨੀ ਨਾਲ ਮਿਲ ਕੇ ਉਹਨਾਂ ਦੇ ਡੈਮੋਕ੍ਰੇਟਿਕ ਸਿਆਸੀ ਵਿਰੋਧੀ ਜੋ ਬਾਇਡਨ ਖਿਲਾਫ ਜਾਂਚ ਸ਼ੁਰੂ ਕਰ ਦੇਣ, ਜੋ ਕਿ ਹੁਣ ਸ਼ੁਰੂ ਹੋ ਚੁੱਕੀ ਹੈ। The White House tried to lock down all records of the call, especially the word-for-word transcript. That gave the whistleblower reason to believe that they, the White House, understood the gravity of what transpired in that call. The complaint reports a, quote, repeated abuse of an electronics record system designed to store classified, sensitive national security information, which the White House used to hide information of a political nature. This is a cover-up. This is a cover-up. Last week, we saw something that removed all doubt as to whether we should move forward. This distinct change in the body of knowledge that we had on which to make a decision. So when people say to me, what made you change my mind? I didn't change my mind. I've always been on the course of finding the facts as we honor our Constitution. And the facts are these, that the President of the United States and his actions in a telephone call with a head of state betrayed his oath of office, our national security. ਉਧਰ ਇਰਾਨ ਨੇ ਅਮਰੀਕਾ ਵੱਲੋਂ ਚੀਨ 'ਤੇ ਲਗਾਈਆਂ ਗਈਆਂ ਪਾਬੰਦੀਆਂ ਨੂੰ ਸੰਯੁਕਤ ਰਾਸ਼ਟਰ ਸੁਰੱਖਿਆ ਪ੍ਰੀਸ਼ਦ ਦੇ ਪ੍ਰਸਤਾਵ 2231 ਦਾ ਉਲੰਘਣ ਕਰ ਦਿੱਤਾ। ਇਰਾਨ ਦੇ ਵਿਦੇਸ਼ ਮੰਤਰਾਲੇ ਦੇ ਬੁਲਾਰੇ ਅਬਾਸ ਮੌਸਾਵੀ ਨੇ ਇਸ ਦੀ ਜਾਣਕਾਰੀ ਦਿੱਤੀ ਹੈ। ਅਮਰੀਕਾ ਦੇ ਵਿੱਤ ਮੰਤਰਾਲੇ ਨੇ ਪਿਛਲੇ ਬੁੱਧਵਾਰ ਨੂੰ ਚੀਨ 'ਤੇ 5 ਨਾਗਰਿਕ ਅਤੇ 6 ਕੰਪਨੀਆਂ 'ਤੇ ਅਮਰੀਕਾ ਵੱਲੋਂ ਇਰਾਨ 'ਤੇ ਲਗਾਈਆਂ ਗਈਆਂ ਪਾਬੰਦੀਆਂ ਦੇ ਉਲੰਘਣ ਦੇ ਮਾਮਲੇ ਨੂੰ ਲੈ ਕੇ ਉਹਨਾਂ 'ਤੇ ਪਾਬੰਦੀਆਂ ਲਗਾਉਣ ਦਾ ਐਲਾਨ ਕਰ ਦਿੱਤਾ ਸੀ। ਮੌਸਾਵੀ ਨੇ ਆਖਿਆ ਕਿ ਅਮਰੀਕਾ ਵੱਲੋਂ ਚੀਨ 'ਤੇ ਲਗਾਈਆਂ ਗਈਆਂ ਪਾਬੰਦੀਆਂ ਸੰਯੁਕਤ ਰਾਸ਼ਟਰ ਸੁਰੱਖਿਆ ਪ੍ਰੀਸ਼ਦ 2231 ਖਿਲਾਫ ਹਨ, ਜੋ ਇਰਾਨ ਦੇ ਨਾਲ ਸਹਿਯੋਗ ਨੂੰ ਪ੍ਰਸਤਾਵਿਤ ਕਰਦਾ ਹੈ। ਅਮਰੀਕੀ ਸਰਕਾਰ ਦੂਜੇ ਦੇਸ਼ਾਂ ਨੂੰ ਇਸ ਪ੍ਰਸਤਾਵ ਨੂੰ ਮੰਨਣ ਦੀ ਸਜ਼ਾ ਦੇ ਰਹੀ ਹੈ, ਜਿਸ ਦੇ ਲਈ ਉਹਨਾਂ ਨੇ ਵੋਟ ਕੀਤਾ ਸੀ। ਬੁਲਾਰੇ ਨੇ ਇਸ ਦੇ ਨਾਲ ਹੀ ਆਖਿਆ ਕਿ ਅਮਰੀਕਾ ਵੱਲੋਂ ਰੂਸ ਦੀਆਂ ਵੱਖ ਵੱਖ ਸੰਸਥਾਵਾਂ, ਨਾਗਰਿਕਾਂ, ਜਹਾਜ਼ ਜੋ ਸੀਰੀਆ ਵਿੱਚ ਕਾਰਜ ਕਰ ਰਹੀ ਰੂਸੀ ਫੌਜ ਤੱਕ ਜੈੱਟ ਤੇਲ ਪਹੁੰਚਾਉਂਦੇ ਹਨ, ਉਹਨਾਂ 'ਤੇ ਪਾਬੰਦੀਆਂ ਲਗਾਉਣ ਦੀ ਵੀ ਨਿੰਦਾ ਕੀਤੀ ਗਈ ਹੈ। ਇਰਾਨ ਪਰਮਾਣੂ ਸਮਝੌਤੇ ਤੋਂ 2015 ਵਿੱਚ ਇਰਾਨ, ਯੂਰਪੀ ਸੰਘ, ਚੀਨ, ਫਰਾਂਸ, ਰੂਸ, ਬ੍ਰਿਟੇਨ ਅਤੇ ਅਮਰੀਕਾ ਨੇ ਹਸਤਾਖਰ ਕੀਤੇ ਸਨ। ਪਿਛਲੇ ਸਾਲ 8 ਮਈ ਨੂੰ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਸ ਸਮਝੌਤੇ ਤੋਂ ਬਾਹਰ ਹੋਣ ਅਤੇ ਇਰਾਨ 'ਤੇ ਪਾਬੰਦੀਆਂ ਲਗਾਉਣ ਦਾ ਐਲਾਨ ਕਰ ਦਿੱਤਾ ਸੀ ਅਤੇ ਹੋਰ ਦੇਸ਼ਾਂ ਨੇ ਹਾਲਾਂਕਿ ਇਸ ਸਮਝੌਤੇ ਤੋਂ ਬਾਹਰ ਨਿਕਲਣ ਦਾ ਵਿਰੋਧ ਕੀਤਾ ਸੀ। ਅਤੇ ਜਲਵਾਯੂ ਪਰਿਵਰਤਨ ਨਾਲ ਹੋਣ ਵਾਲੀ ਸੰਭਾਵਿਤ ਤਬਾਹੀ ਖਿਲਾਫ਼ ਵਿਸ਼ਵ ਵਿਆਪੀ ਪ੍ਰਦਰਸ਼ਨ ਦੀ ਦੂਜੀ ਲੜੀ ਵਿੱਚ ਸ਼ੁੱਕਰਵਾਰ ਨੂੰ ਲੱਖਾਂ ਬੱਚਿਆਂ ਅਤੇ ਨੌਜਵਾਨਾਂ ਨੇ ਪ੍ਰਦਰਸ਼ਨ ਕੀਤਾ। ਇਟਲੀ ਦੇ ਸ਼ਹਿਰਾਂ ਵਿੱਚ ਵੱਡੀ ਗਿਣਤੀ ਵਿੱਚ ਵਿਦਿਆਰਥੀ ਨਾਰੇ ਲਗਾਉਂਦੇ ਹੋਏ ਅਤੇ ਪੋਸਟਰ 'ਤੇ ਲਿਖੇ ਸੰਦੇਸ਼ ਦੇ ਨਾਲ ਭਵਿੱਖ ਲਈ ਸ਼ੁੱਕਰਵਾਰ ਰੈਲੀ ਵਿੱਚ ਸ਼ਾਮਿਲ ਹੋਏ। ਆਯੋਜਕਾਂ ਨੇ ਦੱਸਿਆ ਕਿ ਇਕੱਲੇ ਮਿਲਾਨ ਸ਼ਹਿਰ ਵਿੱਚ ਕਰੀਬ 2 ਲੱਖ ਲੋਕਾਂ ਨੇ ਪ੍ਰਦਰਸ਼ਨ ਵਿੱਚ ਹਿੱਸਾ ਲਿਆ। ਮੱਧ ਰੋਮ ਵਿੱਚ ਵੀ ਇੱਕ ਵੱਡੀ ਰੈਲੀ ਆਯੋਜਿਤ ਕੀਤੀ ਗਈ ਅਤੇ ਇਟਲੀ ਦੇ ਕਰੀਬ 180 ਸ਼ਹਿਰਾਂ ਵਿੱਚ ਇਕੱਠੇ ਜਲਵਾਯੂ ਖਿਲਾਫ਼ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਉਹਨਾਂ ਨੇ ਯਤਨ ਦਾ ਹਿੱਸਾ ਬਣੋ, ਪ੍ਰਦਰਸ਼ਨ ਲਈ ਨਈ ਨਾਰੇ ਲਗਾਏ। ਪਿਛਲੇ ਹਫ਼ਤੇ ਹੀ ਰੈਲੀ ਦੇ ਦੌਰਾਨ ਦੁਨੀਆ ਭਰ ਵਿੱਚ ਦਿਖੀ ਪਰਿਪਾਟੀ ਦੇ ਤਹਿਤ ਇਟਲੀ ਦੇ ਸਕੂਲਾਂ ਨੇ ਵੀ ਵਿਦਿਆਰਥੀਆਂ ਨੂੰ ਇਹਨਾਂ ਪ੍ਰਦਰਸ਼ਨਾਂ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਦਿੱਤੀ। ਉਹਨਾਂ ਨੇ ਇਹ ਪ੍ਰਦਰਸ਼ਨ ਸਵੀਡਿਸ਼ ਨਾਬਾਲਗ ਕਿਸ਼ੋਰੀ ਗ੍ਰੇਟਾ ਦੀ ਅਪੀਲ 'ਤੇ ਕੀਤਾ, ਜੋ
ਜਲਵਾਯੂ ਪਰਿਵਰਤਨ ਖਿਲਾਫ ਅੰਦੋਲਨ ਦੀ ਅਗਵਾਈ ਕਰ ਰਹੀ ਹੈ। ਪਿਛਲੇ ਹਫ਼ਤੇ ਗ੍ਰੇਟਾ ਨੇ ਦੁਨੀਆ ਦੇ ਵੱਖ ਵੱਖ ਸ਼ਹਿਰਾਂ ਵਿੱਚ ਪੈਮਾਨੇ 'ਤੇ ਹੋਈ ਪ੍ਰਦਰਸ਼ਨ ਦੀ ਅਗਵਾਈ ਕੀਤੀ ਸੀ ਅਤੇ ਗਲੋਬਲ ਤਾਪਮਾਨ ਵਿੱਚ ਵਾਧੇ ਨੂੰ ਵਾਤਾਵਰਨ ਵਿਨਾਸ਼ ਲਈ ਜ਼ਿੰਮੇਵਾਰ ਠਹਿਰਾਉਂਦੇ ਹੋਏ ਵਿਗਿਆਨਕਾਂ ਨੇ ਗਲੋਬਲ ਨੇਤਾਵਾਂ ਨੂੰ ਚਿਤਾਇਆ ਕਿ ਇਸ ਨਾਲ ਨਜਿੱਠਣ ਲਈ ਸਮਾਂ ਬਹੁਤ ਤੇਜ਼ੀ ਨਾਲ ਨਿਕਲਦਾ ਜਾ ਰਿਹਾ। ਮੁੱਖ ਆਯੋਜਕ ਕੈਨੇਡਾ ਦੇ ਮੌਂਟਰੀਅਲ ਵਿੱਚ ਹੈ ਜਿੱਥੇ ਕਿ ਖੁਦ ਉਹ ਹਿੱਸਾ ਲੈਣ ਲਈ ਪਹੁੰਚੀ ਹੈ ਅਤੇ ਰੈਲੀ ਦੇ ਵਿੱਚ ਉਹ ਸੰਬੋਧਨ ਕਰ ਰਹੀ ਹੈ। ਉਧਰ ਸਾਊਦੀ ਅਰਬ ਨੇ ਸ਼ੁੱਕਰਵਾਰ ਨੂੰ ਆਖਿਆ ਕਿ ਪਹਿਲੀ ਵਾਰ ਆਨਲਾਈਨ ਟੂਰਿਸਟ ਵੀਜ਼ਾ ਦੇਣ ਜਾ ਰਿਹਾ। ਰੂੜੀਵਾਦੀ ਦੇਸ਼ ਵਿੱਚ ਛੁੱਟੀਆਂ ਬਿਤਾਉਣ ਲਈ ਆਉਣ ਵਾਲੇ 49 ਦੇਸ਼ਾਂ ਦੇ ਨਾਗਰਿਕਾਂ ਨੂੰ ਇਹ ਸਹੂਲਤ ਦਿੱਤੀ ਜਾਵੇਗੀ। ਦੱਸਿਆ ਜਾ ਰਿਹਾ ਕਿ ਤੇਲ ਦੇ ਇਲਾਵਾ ਆਪਣੀ ਅਰਥ ਵਿਵਸਥਾ ਵਿੱਚ ਵਿਭਿੰਨਤਾ ਲਿਆਉਣ ਦੇ ਉਦੇਸ਼ ਨਾਲ ਸਾਊਦੀ ਅਰਬ ਇਹ ਕਦਮ ਚੁੱਕ ਰਿਹਾ। ਤੇਲ ਦੇ ਯੁੱਗ ਤੋਂ ਬਾਅਦ ਕਰਾਊਨ ਪ੍ਰਿੰਸ ਮੁਹੰਮਦ ਬਿਨ ਸਲਮਾਨ ਦੇਸ਼ ਨੂੰ ਸਭ ਤੋਂ ਵੱਡੀ ਅਰਥ ਵਿਵਸਥਾ ਦੇ ਰੂਪ ਵਿੱਚ ਵਿਕਸਿਤ ਕਰਨਾ ਚਾਹੁੰਦੇ ਨੇ, ਜਿੱਥੇ ਤੇਲ ਦੇ ਇਲਾਵਾ ਹੋਰ ਖੇਤਰਾਂ ਵਿੱਚ ਵੀ ਮਾਲੀਆ ਮਿਲੇ। ਉਹਨਾਂ ਦੇ ਵਿਜ਼ਨ 2030 ਦੇ ਸੁਧਾਰ ਪ੍ਰੋਗਰਾਮ ਵਿੱਚ ਟੂਰਿਜ਼ਮ ਨੂੰ ਕੇਂਦਰ ਬਿੰਦੂ ਰੱਖਿਆ ਗਿਆ। ਇਹ ਐਲਾਨ ਅਜਿਹੇ ਸਮੇਂ ਵਿੱਚ ਕੀਤਾ ਗਿਆ ਜਦੋਂ 2 ਹਫ਼ਤੇ ਪਹਿਲਾਂ ਸਾਊਦੀ ਅਰਬ ਦੇ ਤੇਲ ਪਲਾਂਟਾਂ 'ਤੇ ਡਰੋਨ ਨਾਲ ਵਿਨਾਸ਼ਕਾਰੀ ਹਮਲੇ ਕੀਤੇ ਗਏ ਨੇ ਅਤੇ ਇਹਨਾਂ ਹਮਲਿਆਂ ਲਈ ਅਮੈਰੀਕਾ ਨੇ ਇਰਾਨ ਨੂੰ ਜ਼ਿੰਮੇਵਾਰ ਠਹਿਰਾਇਆ। ਟੂਰਿਜ਼ਮ ਪ੍ਰਮੁੱਖ ਅਹਿਮਦ ਅਲ ਖਤੀਬ ਨੇ ਇੱਕ ਬਿਆਨ ਵਿੱਚ ਆਖਿਆ ਕਿ ਸਾਊਦੀ ਅਰਬ ਨੂੰ ਅੰਤਰਰਾਸ਼ਟਰੀ ਟੂਰਿਸਟ ਲਈ ਖੋਲ੍ਹਣਾ ਸਾਡੇ ਦੇਸ਼ ਲਈ ਇੱਕ ਇਤਿਹਾਸਿਕ ਪਲ ਹੈ। ਇੱਥੇ ਆਉਣ ਜਾਣ ਵਾਲੇ ਮਹਿਮਾਨ ਉਹਨਾਂ ਖਜ਼ਾਨਿਆਂ ਨੂੰ ਦੇਖ ਕੇ ਹੈਰਾਨ ਹੋਣਗੇ ਜੋ ਅਸੀਂ ਸਾਂਝੇ ਕਰਨ ਜਾ ਰਹੇ ਹਾਂ। ਇੱਥੇ ਐਲਾਨੇ 5 ਵਿਰਾਸਤ ਸਥਲ, ਜੀਵੰਤ ਸਥਾਨਕ ਸੱਭਿਆਚਾਰ ਅਤੇ ਮਨ ਨੂੰ ਮੋਹ ਲੈਣ ਵਾਲੇ ਕੁਦਰਤੀ ਸੁੰਦਰਤਾ ਦੇਖਣ ਨੂੰ ਮਿਲੇਗੀ। ਖਤੀਬ ਨੇ ਆਖਿਆ ਕਿ ਸਾਊਦੀ ਅਰਬ 49 ਦੇਸ਼ਾਂ ਦੇ ਨਾਗਰਿਕਾਂ ਲਈ ਸ਼ਨੀਵਾਰ ਤੋਂ ਆਨਲਾਈਨ ਟੂਰਿਸਟ ਵੀਜ਼ੇ ਲਈ ਐਪਲੀਕੇਸ਼ਨ ਖੋਲ੍ਹੇਗਾ। ਉਹਨਾਂ ਆਖਿਆ ਕਿ ਦੇਸ਼ ਦੀਆਂ ਅਤੇ ਵਿਦੇਸ਼ੀ ਔਰਤਾਂ ਲਈ ਆਪਣੇ ਸਖ਼ਤ ਡਰੈਸ ਕੋਡ ਨੂੰ ਵੀ ਆਸਾਨ ਬਣਾਵੇਗਾ, ਜਿਸ ਨਾਲ ਉਹ ਬਿਨਾਂ ਹਿਜਾਬ ਪਹਿਨੇ ਘੁੰਮ ਸਕਣ।